पुत्रां वर्गी पाली फसल जिहड़ी है वह आण के मंडी दे विच उहनूं बहुत मायूसी हो रही है। कोई गाहक नहीं है, कई कई दिन दे किसान जिहड़े है वह मंडियां 'च बैठे है। साडे सज्जन मित्र बजुर्ग बजंदे उहदे अहीं कई कई दिनां दे इत्थे बैठे हाँ। फसल जिहड़ी है बिल्कुल कोई मॉइस्चर नहीं जापदा। मैं तां देखिआ आप, मैं आप भी खेती कीती है, इहदे तों सुक्की फसल होर हो नहीं सकदी। पर इह पहला मौका वा जिहड़े पंजाब 'च तब्दीली लिआउण दीआं गल्लां करदे सी। किसान तां रो ही रिहा, मजदूर भी रो रिहा, आड़ती भी रो रिहा, छिल्लर वाला भी रो रिहा। पता नहीं इहदा फायदा किहनूं पहुँच रिहा। और कई दिनों का पहला तो लोगों ने पैलियों के फसल डक छड़ी, भई मंडी 'च लैके जाइए उत्थे वो विकनी नहीं, भा कोई है नहीं। कहिंदे पहला माल सैलरां 'च पिया, हाली पहला खाली होगा तो फिर नवीं फसल उत्थे लगेगी। लोगों ने पैलियों 'च फसल डक छड़ी। पिछे नेरी तूफान आया, उहदे 'च बहुत सारी फसल जिहड़ी आ वह बिल्कुल सपाट लम्मी पै गई। मेरे ख्याल 5-5, 6-6 क्विंटल ਦਾ ਘਾਟਾ ਜਿਹੜਾ ਜ਼ਿਮੀਂਦਾਰ ਨੂੰ ਉੱਥੇ ਪੈ ਗਿਆ ਜਦੋਂ ਫਸਲ ਸਾਰੀ ਲੰਮੀ ਪੈ ਗਈ ਸੀ। ਹੁਣ ਮੰਡੀ 'ਚ ਆਏ ਆ ਤਾਂ ਕੋਈ ਗਾਹਕ ਨਹੀਂ ਹੈ। ਐਡਮਿਨਿਸਟ੍ਰੇਸ਼ਨ ਸਰਕਾਰ ਦੀ ਖੁਸ਼ੀ ਲੈਣ ਲਈ ਕਹਿ ਰਹੀ ਹੈ ਵੀ 2150, ਕੋਈ 2100, ਧਾਰੀਵਾਲ ਲੋਕ 2100 ਕਹਿਣ ਦੇ, ਇੱਥੇ 2150 ਕਹਿੰਦੇ। ਪਰ ਮੈਂ ਬੜਾ ਡਿਟੇਲ ਸਾਰਿਆਂ ਨੂੰ ਪੁੱਛਿਆ, ਆੜ੍ਹਤੀਆਂ ਨੂੰ ਵੀ, ਲੋਕਾਂ ਨੂੰ ਵੀ, 2000 ਤੋਂ ਉੱਪਰ ਕਿਸੇ ਦੀ ਜਿਹੜੀ 2320 ਰੁਪਈਏ ਸਰਕਾਰੀ ਰੇਟ ਆ ਉਹ 2000 ਤੋਂ ਉੱਪਰ ਕੋਈ ਨਹੀਂ ਵਿਕ ਰਹੀ। ਸੁੱਕੀ ਫਸਲ ਨੂੰ ਕਹੀ ਜਾਂਦੇ ਆ ਇਹ 'ਚ 18% ਮਾਸਚਰ ਹੈ, 19% ਹੈ, 20% ਹੈ, ਜਦੋਂ ਕਿ ਇੰਨੀ ਕਈ ਕਈ ਦਿਨਾਂ ਦੀ ਮੰਡੀਆਂ 'ਚ ਸੁੱਕ ਰਹੀ ਹੈ। ਸੋ ਜ਼ਿਮੀਂਦਾਰ ਮਾਰਿਆ ਜਾ ਰਿਹਾ। ਜਦੋਂ ਜ਼ਿਮੀਂਦਾਰ ਮਾਰਿਆ ਜਾਂਦਾ ਉਹਦਾ ਸਾਰੇ ਸਮਾਜ 'ਤੇ ਅਸਰ ਹੁੰਦਾ। ਜਦੋਂ ਫਸਲ ਦੀ ਦੇਖਭਾਲ ਨਹੀਂ ਹੋਣੀ, ਇਹਦਾ ਸਹੀ ਮੁੱਲ ਨਹੀਂ ਮਿਲਣਾ, ਪਹਿਲੇ ਗੋਦਾਮ ਭਰੇ ਪਏ ਆ, ਅਤੇ ਕੰਜ਼ਿਊਮਰ ਨੂੰ ਵੀ ਇਹਦਾ ਤਕਲੀਫ ਹੋਣੀ ਹੈ, ਕਿਉਂਕਿ ਬਹੁਤਾ ਤਾਂ ਇਹਨਾਂ ਦੱਸ ਦੇਣਾ ਵੀ ਮਾਲ ਜਿਸ ਤਰ੍ਹਾਂ ਬਾਹਰ ਲਾਇਆ ਹੁੰਦਾ ਖਰਾਬ ਹੋ ਜਾਂਦਾ। ਜੇ ਅੱਜ ਬਾਰਿਸ਼ ਹੋ ਜਾਏ ਤਾਂ ਮੇਰੇ ਖਿਆਲ 2000 ਵੀ ਨਹੀਂ ਇਹਨਾਂ ਨੂੰ ਕਿਸੇ ਨੇ ਦੇਣਾ। ਇਹ ਤਾਂ ਹਾਲੀ ਮੈਨੂੰ ਜਾਪਦਾ ਵੀ ਕੁਦਰਤ ਥੋੜ੍ਹੀ ਥੋੜ੍ਹੀ ਇਹਨਾਂ ਨੂੰ ਬਚਾਈ ਜਾਂਦੀ ਹੈ। ਜੇ ਕਿਤੇ 10 ਪੈ ਗਈਆਂ ਤਾਂ ਨਾ ਸ਼ੈਲਰਾਂ ਵਾਲਿਆਂ ਨੇ ਇਹ ਚੁੱਕਣਾ ਵਾ, ਲਿਫਟਿੰਗ ਹੋ ਨਹੀਂ ਰਹੀ ਲੋਕ ਆਪਣੇ ਤੌਰ 'ਤੇ, ਕਿਉਂਕਿ ਆੜ੍ਹਤੀ ਦਾ ਤਾਂ ਕਿਸਾਨ ਦਾ ਭਾਈਚਾਰਾ ਹੈ, ਉਹ ਆੜ੍ਹਤੀ ਆਪ ਆਪਣੇ ਸਾਧਨਾਂ 'ਤੇ ਸਮਾਨ ਜਿਹੜਾ ਮੰਡੀ 'ਚੋਂ ਚੁੱਕ ਰਿਹਾ, ਥਾਂ ਹੀ ਹੈ ਨਹੀਂ ਜਗ੍ਹਾ ਨਹੀਂ ਹੈਗੀ। ਜੇ ਘੱਟ ਰੇਟ ਚੁੱਕੀ ਤਾਂ ਜਗ੍ਹਾ ਬਣ ਜਾਏਗੀ। ਆ ਫਿਰ ਇਹ ਆ ਵੀ ਸਰਕਾਰ ਨੂੰ ਕੋਈ ਥੋੜ੍ਹਾ ਬਹੁਤਾ ਇਹਦੇ 'ਚ ਹਾਸਲ ਹੋ ਜੂਗਾ, ਪਰ ਗਰਾਊਂਡਾਂ 'ਚ ਲਵਾ ਲੈਣਗੇ, ਪਲਿੰਥਾਂ 'ਚ ਲਵਾ ਲੈਣਗੇ, ਸਕੂਲਾਂ 'ਚ ਲਵਾ ਲੈਣਗੇ, ਕਿੱਥੇ ਕਾਮਨ ਜਗ੍ਹਾ ਹੋਣਗੀਆਂ ਉੱਥੇ ਲਵਾ ਲੈਣਗੇ। ਪਰ ਕਿਸਾਨ ਮਾਰਿਆ ਜਾ ਰਿਹਾ, ਜਿਹੜੇ ਰੰਗਲਾ ਪੰਜਾਬ ਬਣਾਉਣ ਵਾਲੇ ਆ ਉਹਨਾਂ ਤਾਂ ਪੰਜਾਬ ਬਰਬਾਦ ਕਰ ਦਿੱਤਾ। ਜ਼ਿਮਨੀ ਚੋਣ ਵੀ ਡੇਰਾ ਬਾਬਾ ਨਾਨਕ 'ਚ ਹੋਣ ਜਾ ਰਹੀ ਹੈ, ਉਹਦੇ ਸਬੰਧ 'ਚ ਕੀ ਕਹਿੰਦੇ? ਦੇਖੋ ਇਹਨਾਂ ਚੀਜ਼ਾਂ ਸਾਰੀਆਂ ਦਾ ਅਸਰ ਤਾਂ ਜ਼ਰੂਰ ਹੋਊਗਾ, ਕਿਉਂਕਿ ਸਾਰੇ ਮੁਲਾਜ਼ਮ ਸੜਕਾਂ 'ਤੇ ਹੈ, ਕਿਸਾਨ ਸੜਕਾਂ 'ਤੇ ਹੈ, ਸਾਰੀਆਂ ਜਥੇਬੰਦੀਆਂ ਟਰਾਂਸਪੋਰਟਰ ਸੜਕਾਂ 'ਤੇ ਹੈ, ਟਰਾਂਸਪੋਰਟ ਮਹਿਕਮਾ ਸੜਕਾਂ 'ਤੇ ਆ, ਇਹਦਾ ਅਸਰ ਤਾਂ ਜ਼ਰੂਰ ਹੋਊਗਾ। ਇੱਥੇ ਕੋਈ ਦੋਰਾਵਾ ਨਹੀਂ, ਕਿਉਂਕਿ ਇਲੈਕਸ਼ਨਾਂ 4 ਨੇ, ਇਹ ਨਹੀਂ ਮੈਨੂੰ ਪਤਾ ਕਿੰਨਾ ਕੁ ਅਸਰ ਹੁੰਦਾ, ਪਰ ਜਨਰਲ ਇਲੈਕਸ਼ਨ 'ਚ ਨਹੀਂ ਲੱਭਦੇ ਮੁੜ ਕੇ। ਇਸ ਇਲੈਕਸ਼ਨ 'ਚ ਤਾਂ ਕੀ ਹੁੰਦਾ ਪਤਾ ਨਹੀਂ, ਕਈ ਵਾਰੀ ਲੋਕ ਕਈ ਚੀਜ਼ਾਂ ਸੋਚ ਜਾਂਦੇ ਆ, ਪਰ ਅਗਲੀ ਇਲੈਕਸ਼ਨ 'ਚ ਤੁਹਾਨੂੰ ਕੁਛ ਨਹੀਂ ਲੱਭਣਾ, ਕਿਉਂਕਿ ਇਹਨਾਂ ਪੰਜਾਬ ਬਰਬਾਦ ਕਰ ਦਿੱਤਾ। ਕੋਈ ਡਿਵੈਲਪਮੈਂਟ ਨਹੀਂ, ਕਿਤੇ ਦੀਵਾਨੀ ਨਹੀਂ ਲੱਗੀ, ਚੁਟਕਲਿਆਂ ਨਾਲ ਇਹਨਾਂ ਨੇ 3 ਕੱਢ ਲਏ, ਅਤੇ ਇੱਕੋ ਹੀ ਚੀਜ਼ ਵੇਖ ਲੈਂਦੇ ਉਹਨੂੰ ਬਸ ਹਾਈਲਾਈਟ ਕਰੀ ਜਾਂਦੇ, ਆਹ ਕਰਤਾ ਆਹ ਕਰਤਾ ਆਹ ਕਰਤਾ। ਦੇਖੋ ਸਾਡੀਆਂ ਪਾਰਟੀਆਂ ਤਾਂ ਹਾਲੀ ਮੇਰੇ ਖਿਆਲ ਕੋਈ ਚੋਣ ਲੜਨ ਦਾ ਅਕਾਲੀ ਦਲ ਨੇ ਕੋਈ ਫੈਸਲਾ ਨਹੀਂ ਕੀਤਾ। ਦੇਖਾਂਗੇ, ਵੋਟਾਂ ਤਾਂ ਲੋਕਾਂ ਪਾਉਣੀਆਂ ਹੀ ਪਾਉਣੀਆਂ, ਲੋਕਾਂ ਦੀ ਰਾਏ ਲਵਾਂਗੇ, ਜਿੱਥੇ ਲੋਕਾਂ ਦਾ ਮਨ ਬਣਿਆ ਹੋਊਗਾ ਅਸੀਂ ਲੋਕਾਂ ਦੇ ਨਾਲ ਹਾਂ। ਮੈਂ ਤਾਂ ਹਮੇਸ਼ਾ ਹੀ, ਤੁਹਾਨੂੰ ਪਤਾ ਵੀ ਆਜ਼ਾਦ ਵੀ ਅਸੀਂ ਜਿੱਤਦੇ ਰਹੇ ਹਾਂ ਤਾਂ ਲੋਕਾਂ ਦੇ ਸਿਰ 'ਤੇ ਜਿੱਤਦੇ ਰਹੇ, ਜੋ ਲੋਕ ਕਹਿਣਗੇ ਮੈਂ ਇਹ ਜ਼ਰੂਰ ਲੋਕਾਂ ਨੂੰ ਕਹਾਂਗਾ ਵੀ ਕੰਮ ਕਰਨ ਵਾਲਾ ਬੰਦਾ ਜਿਹੜਾ ਲੋਕਾਂ 'ਚ ਅਵੇਲੇਬਲ ਹੋਵੇ, ਚੰਗਾ ਬੰਦਾ ਹੋਵੇ, ਚੰਗੇ ਕਿਰਦਾਰ ਦਾ ਹੋਵੇ, ਵਧੀਆ ਹੋਵੇ, ਉਹੋ ਜਿਹੇ ਬੰਦੇ ਆਉਣੇ ਚਾਹੀਦੇ। ਪਰ ਹੁਣ 22 ਇਲੈਕਸ਼ਨ 'ਚ ਤਾਂ ਉਹਨਾਂ ਨੇ ਜਿਹੜਾ ਜ਼ਿਆਦਾ ਪੈਸੇ ਲਾਉਣ ਵਾਲਾ ਉਹ ਹੀ ਭੇਜਣਾ, ਕਿਰਦਾਰ ਵਾਲਾ
तो भेजना नहीं उन्होंने सारे स्टेक से लगा हों सब कुछ जिदे को वध पैसे हुए उ बाई इलैक्शन आते बहुत सो देखते हैं कि करना आने वाले समय से सारे सलाह करांगे तुम भी समाज के कन अखा जे मीडिया का बड़ा रोल है तुहाडे नाल भी सलाह करांगा लोगों भी सलाह करांगे तो जो लोग वाजिब समझ गए वो लोगों को कहेंगे बहुत धन्यवाद।